अजी लुटे गए, अजी लुटे गए मेरा अजी लुटे गए, अजी लुटे गए मेरा अजी लुटे गए, अजी लुटे गए मेरा। बेहद मनभागी खबर सामने आई है जिथे मनीला दे विच एक पंजाबी नौजवान दा गोलियां मार के कतल कर दिता गया। दस दईए कि जदों पुलिस मौके ते पहुंची तो नौजवान की जेब दे विच 1 लाख तो वध रुपए पए हुए सी, जिस तो पुलिस ने यह अंदाजा लगाया कि लुट खोह दे लई इह कतल नहीं होया बल्कि किसी ने अपनी रंजिश कढ़ी है। तो दस दईए कि मनीला दे विच पंजाबी नौजवान का कतल कर दिता गया है। वड्डी खबर सामने आ रही है कि मनीला दे विच पंजाबी नौजवान का कतल हुआ। ये नौजवान फिरोजपुर का रहन वाला सी, 27 साल महज इसकी उम्र सी। लखविंदर सिंह अपनी पत्नी दे नाल चंगे भविख दे लई मनीला दे विच गया सी, पर उत्थे भी उसनू खतरा महसूस हुंदा सी। तां लखविंदर सिंह ने कई बार अपने मामे दे नाल वी इस गल दा जिक्र कीता कि उसनू इंज लगदा है जिवें कोई उसका पिछा कर रहा होवे। उसने पेपर बनवाउण तो बाद जल्द ही पंजाब परत आउणा सी, पर मापिया ने नहीं सी सोचिया कि काम ते गए उन्हां दे नौजवान दा इस तरीके नाल कतल कर दिता जाएगा। दस दईए कि घरों लखविंदर सिंह तड़कसार अपने मोटरसाइकिल ते सवार हो के काम दे लई निकलिया सी। तो उधर परिवारिक मैंबर ने फेसबुक ते खबर चलती हुई देखी तो अपनी नूह नू फोन किया। पत्नी दे वल्लों यही जानकारी मापिया नू दित्ती गई कि उसका पति काम ते गया होया है, पर बाद विच उसनू पुलिस का फोन आंदा है, उसनू पता लगता है कि उसके पति का कतल हो गया। मापिया ते दुखां दा पहाड़ टुटिया है, मापिया का रो रो के बुरा हाल है। उन्हां दे वल्लों मंग की जा रही है कि लखविंदर सिंह की मृतिक देह है जो वो पंजाब लियांदी जाए ताकि अंतिम संस्कार उसका किया जाए। इस नाल ही मापिया ने मनीला की सरकार नू भी ये गुहार लगाई है कि जिस तरीके दे नाल पंजाबी नौजवानों का उत्थे कतल हो रहा है, वारदातों नू ठल पाउण की जरूरत है। तो दस दिए कि लखविंदर सिंह महज 27 साल इस दी उम्र सी ते अपनी पत्नी दे नाल मनीला दे विच रह रहा सी, पर कतल कर दिता गया गोलियां मार के। हालांकि पुलिस जांच कर रही है किसने एक कतल क्यों किया, इस बाबत पुलिस के वलों जांच की जा रही है। पर एक बार तुहानू घर दीआं तस्वीरां दिखा दिंदे आं, बेबस मां जिसकी दुनिया ही लुट्टी गई है, तो की कुछ कहना है पिता का ते मामे का वह भी सुना दिंदे आं, पर पहला एक बार घर दीआं तस्वीरां का रुख करांगे। केड़ा पिंड है जी? ये उग्गो के पिंड है जी। अच्छा, की होया की है जी? उह ना सवेरे काम ते जा रहे मोटरसाइकिल ते ਅਤੇ ਗੋਲੀਆਂ ਮਾਰਤੀਆਂ ਜੀ। ਕਿੱਥੇ? ਮੰਡੀਲਾ ਦੇ ਵਿੱਚ। ਕਿਹਨੂੰ ਮਾਰੀਆਂ ਜੀ? ਭਾਣਜਾ ਸੀ ਮੇਰਾ ਜੀ, ਲਖਵਿੰਦਰ ਸਿੰਘ। ਕੀ ਨਾਮ ਆ ਅਤੇ ਕਿੰਨੀ ਉਮਰ ਸੀ? ਲਖਵਿੰਦਰ ਸਿੰਘ, 27 ਸਾਲ ਦੀ ਉਮਰ ਹੈ ਜੀ। ਹੋਇਆ ਕੀ ਉੱਥੇ? ਕੀ ਹੋਇਆ ਕੀ ਹੈ, ਤੁਹਾਨੂੰ ਇਨਫੋਰਮੇਸ਼ਨ ਕਿਵੇਂ ਪਤਾ ਲੱਗੀ? ਸਾਨੂੰ ਫੋਨ ਆਇਆ ਜੀ 9 ਵਜੇ, ਸਾਡੇ ਉੱਥੇ ਹੋਰ ਵੀ ਰਿਸ਼ਤੇਦਾਰ ਆ, ਉਹਨਾਂ ਨੇ ਦੇਖਿਆ ਕਿਤੇ ਫੇਸਬੁੱਕ 'ਤੇ ਉੱਧਰ ਚੱਲਦਾ ਸੀ ਜਾਂ ਕੋਈ ਨਿਊਜ਼ ਚੱਲਦਾ ਹੈ, ਉਹਨੇ ਦੇਖਿਆ, ਉਹਨਾਂ ਨੇ ਸਾਨੂੰ ਫਿਰ ਫੋਨ ਕੀਤਾ, ਫਿਰ ਅਸੀਂ ਇਹਨਾਂ ਨੂੰ ਦੱਸਿਆ ਕਿ ਉੱਥੇ ਕੌਣ ਕੌਣ ਰਹਿੰਦਾ ਸੀਗਾ? ਉੱਥੇ ਦੋਵੇਂ ਉਹ ਮੀਆਂ ਬੀਵੀ ਸੀ ਜੀ। ਤਾਂ ਫਿਰ ਉੱਥੇ ਕਿੱਥੇ ਜਾ ਰਹੇ ਸੀਗੇ ਸੀ, ਉਹਨਾਂ ਨੂੰ ਕਿਵੇਂ ਉਹਨਾਂ ਦਾ ਹੱਤਿਆ ਕਿਵੇਂ ਕੀਤੀ ਆ? ਕੰਮ 'ਤੇ ਜਾ ਰਹੇ ਜੀ, ਸੁਬਹਾ ਆਪਣੇ ਕੰਮ 'ਤੇ ਜਾ ਰਹੇ ਸੀ, ਮੋਟਰਸਾਈਕਲ 'ਤੇ, ਫਾਈਨੈਂਸ ਦਾ ਕੰਮ ਕਰਦੇ ਸੀਗੇ, ਕੰਮ 'ਤੇ ਜਾ ਰਹੇ ਸੀਗੇ, ਅਤੇ ਜਾਣੀ ਉੱਧਰਲੇ 6 ਵਜੇ ਘਰੋਂ ਨਿਕਲੇ ਆ, ਅਤੇ 7:30 ਵਜੇ ਜਾਣੀ ਉੱਧਰਲੇ ਉਹਨੂੰ ਗੋਲੀਆਂ ਮਾਰਤੀਆਂ। ਤਾਂ ਅੱਜ ਹੀ ਪਤਾ ਲੱਗਾ ਤੁਹਾਨੂੰ? ਅੱਜ ਹੀ, ਹਾਂਜੀ ਅੱਜ ਹੀ। ਕਿਵੇਂ ਵੇਖਦੇ ਹੋ ਕਿ ਮਨੀਲਾ ਦੇ ਵਿੱਚ ਜਿੰਨੇ ਵੀ ਪੰਜਾਬੀ ਨੌਜਵਾਨ ਹੈ ਉਹ ਫਾਈਨੈਂਸ ਦਾ ਕੰਮ ਕਰਦੇ, ਉਹਨਾਂ ਦਾ ਇੱਦਾਂ ਹੀ ਕਤਲ ਕਰ ਦਿੱਤਾ ਜਾਂਦਾ, ਕਾਫੀ ਮਾਮਲੇ ਜਿਹੜੇ ਉੱਥੇ ਜੀ, ਜਿੱਥੋਂ ਤੱਕ ਸਾਨੂੰ ਅਨੁਮਾਨ, ਉੱਥੇ ਆਪਸ ਵਿੱਚ ਕੰਪੀਟੀਸ਼ਨ ਹੋ ਜਾਂਦਾ ਅਤੇ ਫਿਰ ਦੂਜਾ ਬੰਦਾ ਹੀ ਉਹਨਾਂ ਨੂੰ ਮਰਾ ਦਿੰਦਾ, ਜਿਹੜਾ ਕੋਈ ਹੋਰ ਕੋਈ ਇਹ ਧੰਦੇ 'ਚ ਜਿਹੜੀ ਜਾਣੀ ਉਹਨਾਂ ਦੀ ਜਿਹੜੀ ਆਪਸ ਵਿੱਚ ਕੰਪੀਟੀਸ਼ਨ ਹੁੰਦਾ। ਇੱਕ ਸੁਪਨੇ ਹੁੰਦੇ ਆ ਪਰਿਵਾਰ ਦੇ ਕਿ ਬੱਚਾ ਉੱਥੇ ਕਮਾ ਕੇ ਇੱਥੇ ਭੇਜੂਗਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਬਹੁਤ ਬੁਰਾ ਮਾੜੀ ਘਟਨਾ ਹੋਈ ਆ ਜੀ, ਭੇਜਿਆ ਤਾਂ ਕਮਾਈ ਕਰਨ ਵਾਸਤੇ ਸੀਗਾ, ਕਮਾਈ ਵੀ ਕਰਦਾ ਸੀ, ਠੀਕ ਕੰਮ ਵਧੀਆ ਚੱਲ ਪਿਆ ਸੀਗਾ, ਫੋਨ ਡੇਲੀ ਕਰਦਾ ਸੀ, ਵੀਡੀਓ ਕਾਲ ਕਰਦਾ ਸੀ, ਕਹਿੰਦਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ। ਹੁਣ ਕਹਿੰਦਾ ਸੀ ਕਿਤੇ ਕਿਤੇ ਮੈਨੂੰ ਐਂ ਲੱਗਦਾ ਜਿਵੇਂ ਮੇਰੇ ਰਸਤੇ ਵਿੱਚ ਕੋਈ ਬੰਦਾ ਮੇਰੀ CID ਕਰ ਰਿਹਾ, ਮੈਨੂੰ ਵੇਖ ਰਿਹਾ ਵੀ ਬੰਦਾ ਖੜ੍ਹਦਾ ਕਿਤੇ ਮੇਰੇ ਰਸਤੇ 'ਚ, ਅਤੇ ਅਸੀਂ ਤਾਂ ਕਿਹਾ ਸੀ ਤੂੰ ਆ ਜਾ ਫਿਰ ਜੇ ਤੈਨੂੰ ਖਤਰਾ ਤਾਂ ਆ ਜਾ। ਫਿਰ ਕਹਿੰਦੇ ਕੋਈ ਨਹੀਂ, ਮੈਂ ਪੇਪਰ ਪੂਪਰ ਜੇ ਤਿਆਰ ਕਰਾ ਕੇ ਫਿਰ ਮੈਂ ਆ ਜਾਊਂਗਾ। ਬੱਚੇ ਹੈਗੇ ਸੀ? ਨਹੀਂ, ਬੱਚੇ ਹੈ ਨਹੀਂ। ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਜੀ? ਪਰਿਵਾਰ 'ਚ 2 ਭਰਾ ਜੀ, ਉਹ
ਵੱਡਾ ਭਰਾ ਇੱਥੇ ਖੇਤੀ ਕਰਦਾ ਤੇ ਛੋਟਾ ਉੱਥੇ ਸੀ ਤੇ ਛੋਟਾ ਸੀ ਲਖਵਿੰਦਰ ਸਿੰਘ ਕੀ ਮੰਗ ਕਰਦੇ ਹੋ ਮੰਗ ਤਾਂ ਜੀ ਇਹੀ ਹੈ ਕਿ ਇਹ ਆ ਵੀ ਡੈੱਡ ਬੋਡੀ ਇੱਧਰ ਭੇਜੀ ਜਾਵੇ ਅਤੇ ਬਾਕੀ ਜਿਹੜੇ ਕੋਈ ਦੋਸ਼ੀ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਉੱਥੋਂ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹੋ ਮਨੀਲਾ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹੋ ਕਿ ਪੰਜਾਬ ਜਿਹੜੇ ਨੌਜਵਾਨਾਂ ਦੀ ਇੱਦਾਂ ਹੋ ਜਾਂਦੀ ਹਾਂਜੀ ਉਹ ਵੀ ਥੋੜ੍ਹਾ ਉਹਨੂੰ ਸਖਤਾਈ ਕਰਨੀ ਚਾਹੀਦੀ ਹੈ ਬਹੁਤ ਕਤਲ ਹੋ ਰਹੇ ਆ ਮਨੀਲਾ ਦੇ ਵਿੱਚ ਤਾਂ ਆਪਣੇ ਇਲਾਕੇ 'ਚ ਤਿੰਨ ਚਾਰ ਕਤਲ ਥੋੜ੍ਹੇ ਚਰਚੀ ਹੋ ਗਏ ਆ ਜੀ ਅਸੀਂ ਤਾਂ ਕਹਿੰਦੇ ਉਹ ਸਰਕਾਰ ਵੀ ਸਖਤਾਈ ਕਰੇ ਅਤੇ ਆਪਣੇ ਆਪ ਦੇ ਬੰਦੇ ਵੀ ਉੱਥੇ ਰਲ ਮਿਲ ਕੇ ਰਹਿਣ ਸੁਣਦੇ ਤਾਂ ਹੀ ਆ ਵੀ ਆਪਦੇ ਕਰਾਉਂਦੇ ਆ ਪੰਜਾਬੀਆਂ ਨੂੰ ਕਰਾਉਂਦੇ ਆ ਸੁਣਨ 'ਚ ਤਾਂ ਹੀ ਆਉਂਦਾ ਅਤੇ ਬਾਕੀ ਲੁੱਟ ਖੋਹ ਦੀ ਵਾਰਦਾਤ ਤਾਂ ਲੱਗਦੀ ਨਹੀਂ ਕਿਉਂਕਿ 1,85,000 ਰੁਪਇਆ ਉੱਧਰ ਹੀ ਪੁਲਿਸ ਨੇ ਦੱਸਿਆ ਵੀ ਇਹਦੀ ਜੇਬ 'ਚ ਸੀਗਾ ਉਵੇਂ ਉੱਥੇ ਪਿਆ ਫੋਟੋ ਵਿੱਚ ਆਈਆਂ ਅਤੇ ਲੁੱਟ ਖੋਹ ਵਾਲੇ ਹੁੰਦੇ ਫਿਰ ਤਾਂ ਉਹਨੇ ਪੈਸੇ ਲੈ ਜਾਣੇ ਸੀ ਫਿਰ ਮਾਰਨਾ ਥੋੜ੍ਹੀ ਸੀ ਹਾਂ ਮੇਰਾ ਨਾਮ ਮੰਗਲ ਸਿੰਘ ਮੇਰਾ ਭਾਣਜਾ ਸੀ ਜੀ ਤੁਹਾਡਾ ਸੁਰਜੀਤ ਸਿੰਘ ਜੀ ਸੁਰਜੀਤ ਸਿੰਘ ਜੀ ਤੁਹਾਡੇ ਬੇਟੇ ਦਾ ਕੀ ਨਾਮ ਸੀਗਾ ਲਖਵਿੰਦਰ ਸਿੰਘ ਜੀ ਕੀ ਹੋਇਆ ਕੀ ਹੈ ਇਹ ਤੜਕੇ ਕੰਮ ਕੰਮ 'ਤੇ ਗਿਆ ਅਤੇ ਰਾਹ 'ਚ ਗੋਲੀਆਂ ਮਾਰ ਕੇ ਮਾਰਤਾ ਜੀ ਕਿਹੜੀ ਜਗ੍ਹਾ ਗਿਆ ਹੋਇਆ ਸੀਗਾ ਅਤੇ ਕਿੰਨਾ ਟਾਈਮ ਹੋ ਗਿਆ ਗਿਆ ਮਡੀਲਾ 'ਚ ਗਏ ਆ ਜੀ ਚਾਰ ਸਾਲ ਪੌਣੇ ਚਾਰ ਸਾਲ ਹੋ ਗਏ ਗਏ ਨੂੰ ਉੱਥੇ ਕੌਣ ਕੌਣ ਰਹਿੰਦਾ ਸੀਗਾ ਉੱਥੇ ਦੋਨੇ ਜੀ ਰਹਿੰਦੇ ਆ ਤਾਂ ਤੁਹਾਨੂੰ ਕਿਵੇਂ ਪਤਾ ਲੱਗਾ ਇਸ ਦੀ ਜਾਣਕਾਰੀ ਸਾਡੇ ਉੱਥੇ ਕੋਈ ਰਿਸ਼ਤੇਦਾਰੀ ਨੇੜੇ ਤੇੜੇ ਪਤਾ ਲੱਗਾ ਜੀ ਫੋਨ ਕੀਤਾ ਉਹਨਾਂ ਨੇ ਪਹਿਲੀ ਫੋਨ ਕੀਤਾ ਉਹਨਾਂ ਨੂੰ ਫਿਰ ਉਹ ਨੂੰਹ ਨੂੰ ਲਾਇਆ ਉਹ ਨਹੀਂ ਮੈਨੂੰ ਤਾਂ ਪਤਾ ਨਹੀਂ ਉਹ ਤਾਂ ਗਿਆ ਵਿਆ ਫਿਰ ਉਹਨੂੰ ਝੱਟ ਨੂੰ ਉਹਨੂੰ ਟੈਲੀਫੋਨ ਆ ਗਿਆ ਲੈ ਵੀ ਆਹ ਗੱਲ ਬਣ ਗਈ ਕਿਵੇਂ ਕਿਤੇ ਜਾ ਰਹੇ ਹੈਗੇ ਸੀ ਕੰਮ ਕੰਮ 'ਤੇ ਜਾ ਰਹੇ ਜੀ ਫੈਨਸ ਦਾ ਕੰਮ ਆ ਜੀ ਉਹ ਕੀ ਕੰਮ ਕੀ ਹੈਗਾ ਸੀਗਾ ਉਹਨਾਂ ਦਾ ਫੈਨਸ ਦਾ ਜੀ ਕੋਈ ਲੁੱਟ ਖੋਹ ਕੀਤੀ ਆ ਜਾਂ ਨਹੀਂ ਪੈਸੇ ਹੋਏ ਪਏ ਆ ਜੀ ਪੈਸੇ ਉਵੇਂ ਪਏ ਕੋਈ ਉਹ ਜਦੋਂ ਗੋਲੀ ਇੱਕ ਮਾਰੀ ਉਹਦਾ ਲੈ ਪੈਸੇ ਲੈ ਲਓ ਤੁਸੀਂ ਸਾਰੇ ਉਹਨਾਂ ਨੇ ਪੈਸੇ ਲਏ ਨਹੀਂ 6-7 ਗੋਲੀਆਂ ਮਾਰੀਆਂ ਢਿੱਡ 'ਚ ਮਾਰੀਆਂ ਸਿਰ 'ਚ ਮਾਰੀਆਂ ਇਹ ਕਹਿੰਦੇ 'ਤੇ ਸਵਾਰ ਸੀਗੇ ਇਹ ਮੋਟਰਸਾਈਕਲ 'ਤੇ ਹੀ ਬੜਾ ਹੁਣ ਤੁਸੀਂ ਕੀ ਮੰਗ ਕਰਦੇ ਹੈਗੇ ਹੋ ਅਸੀਂ ਤਾਂ ਮੰਗ ਕਰਦੇ ਹਾਂ ਸਾਡਾ ਮੁੰਡਾ ਇੱਧਰ ਘੱਲ ਦੇਣ ਦਾ ਕਰਦੇ ਹਾਂ ਜੀ ਇੱਧਰ ਆ ਜੇ ਚਲੋ ਉਹਨੂੰ ਵੇਖ ਕੇ ਸ਼ਿਕਾਰ ਕਰ ਦਿਆਂਗੇ ਉਹਦਾ